अच्छा बेटा, आप अगे चलते हैं। ऑर्डर ऑफ एलीमेंट डिस्कस कर रहे थे, आप कुछ हद तक क्लीयर भी करता सीगा। मैं ऑर्डर क्यों जरूरी है वह भी दसता सीगा, फाइनाइट इनफाइनाइट का ऑर्डर लभना भी सिखाता सीगा। दैन अगे आप चलीए कि थ्योरम 1.3.1 इन अ फाइनाइट ग्रुप ऑर्डर ऑफ एवरी एलिमेंट एग्जिस्ट। हरेक एलीमेंट का ऑर्डर आ जोड़ा वो एग्जिस्ट करता। आप प्रूफ करना हरेक एलीमेंट का ऑर्डर फाइनाइट। अच्छा पहले तो एग्जाम्पल देखिए भी इनफाइनाइट सैट की प्रॉब्लम आती है। आ रियल नंबर अंडर एडिशन एक ग्रुप बनता, तुम चैक भी कर सकते हो। क्लोजर एसोसिएट आइडेंटिटी इनवर्स सारिया प्रॉपर्टियां ये मिल जाएगा। जे मैं कह टू का ऑर्डर दसो की है, तुम कहो सर टू नू पहले तो यदि आइडेंटिटी लभो। आइडेंटिटी की है, अंडर एडिशन रियल नंबर की जीरो होंगी है। टू नू किन्नी बार जोड़िए कि आइडेंटिटी बन जाए। कोई ऐसा नंबर एन है, तुम कहो नहीं सर यह जहाँ कोई नंबर नहीं। सो दो का ऑर्डर एग्जिस्ट नहीं करता। इनू आप इनफाइनाइट भी कह दें भी ऑर्डर ऑफ टू है जोड़ा वो इनफाइनाइट आ, डज नॉट एग्जिस्ट ज इनफाइनाइट। पर यह जी प्रॉब्लम टू नाल आई है, यह जी कोई प्रॉब्लम किसी फाइनाइट ग्रुप च नहीं आती, क्योंकि यार इनफाइनाइट से इतने आप फाइनाइट ग्रुप लिया। इतने हरेक एलीमेंट का ऑर्डर कहता थोड़ा मिलेगा ही मिलेगा, टेंशन की लड़ ही नहीं। हम फाइनाइट ग्रुप कि पढ़े तुम क्यू एट ये हरेक एलीमेंट का ऑर्डर आ जोड़ा आई का चार आ जे का चार आ चेक कर लियो आप ही, मैं बार बार नहीं करके दिखा। माइनस वन का दो आऊगा है ना, वन का एक आऊगा, तो ऑर्डर ऑफ माइनस आई का भी चार ही है, माइनस जे का भी चार ही है, माइनस के का भी चार ही है। देखो कल्ले कल्ले एलीमेंट का ऑर्डर आपको मिल जाता है। ये फिर एक ग्रुप किया क्यूब रूट ऑफ यूनिटी जिद वन ओमेगा ओमेगा स्केयर से, ये वन का ऑर्डर तो आइडेंटिटी है क्योंकि वन ही रहना। ओमेगा का ऑर्डर तुम पता भी ओमेगा क्यूब जो करते हैं ओमेगा ना कला यह वन के बराबर नहीं है। ओमेगा स्केयर आ जोड़ा वन के बराबर नहीं आता हों, होर ही कुछ बन जाता हों कि माइनस वन रूट थ्री ओल्टा बाय टू आ बन जाता हों, वन के बराबर तो हो ही नहीं सकता। फिर ओमेगा क्यूब जो करते हैं तो वह वन ही हों, सो यदा मतलब यद ओमेगा का ऑर्डर कि आऊगा थ्री। सिमिलरली ओमेगा स्केयर चेक करो, ओमेगा स्केयर वन के बराबर है नहीं, ओमेगा फोर ओमेगा स्केयर का स्केयर समझते हो ना, ओमेगा स्केयर का स्केयर एक ही बन जूगा। ओमेगा स्केयर ओमेगा स्केयर ओमेगा स्केयर इनू ओमेगा ओमेगा लिख लो, ओमेगा स्केयर इनू ये प्रोडक्ट कर दो, ओमेगा क्यूब ओमेगा ये कि बराबर आ गया, ओमेगा के बराबर ही है। सो असल ओमेगा स्केयर आ जोड़ा वो ओमेगा के बराबर आता, वन के बराबर नहीं। फिर ओमेगा स्केयर का क्यूब कर दो ये की आऊगा ओमेगा, देखो थ्री नू मैं थले ले आवा टू उपर ले जा तो ठीक है कोई प्रॉब्लम नहीं। ओमेगा क्यूब कि हों लिखा वन का स्केयर किया गया वन, देखो ओमेगा की जो ओमेगा स्केयर की पावर वन किया तो यह वन नहीं बनया, टू किया तो वन नहीं बनया, थ्री किया तो वन बन गया। सो ओमेगा स्केयर का ऑर्डर कि बन गया थ्री बन गया। तो सारे एलीमेंट्स के ऑर्डर जी दे भी हरेक एलीमेंट का ऑर्डर एग्जिस्ट करता। सो यही चीज़ आप इतने प्रूव करनी है कि फाइनाइट ग्रुप हरेक एलीमेंट का ऑर्डर आपको मिलेगा ही मिलेगा, कोई टेंशन वाली गल नहीं हैगी। जी इनफाइनाइट ग्रुप कुछ एलीमेंट है जिन्हों का ऑर्डर नहीं मिलता हूँ ठीक है। सो इतने मैं मान लिया प्रूव करना, प्रूफ लैट जी बी अ फाइनाइट ग्रुप ऑफ ऑर्डर एन, ये फाइनाइट ग्रुप आदा ऑर्डर हैगा एन। तो आप देखो एक चीज़ आ, एक एलीमेंट लो लैट ए बिलोंगस टू जी, यदा ऑर्डर एन मान लिया आप पहले, ए कोई एक एलीमेंट होगा जो जी च होगा है ना। हम क्लोजर प्रॉपर्टी की कहती है, बाय क्लोजर प्रॉपर्टी अगे भी आप चीज़ में देख चुके हैं
ਕਿ ਏ ਆ ਜਿਹੜਾ ਜਦੋਂ ਜੀ ਨੂੰ ਬਿਲੋਂਗ ਕਰੇ ਤਾਂ ਕੱਲ੍ਹ ਮੈਂ ਲੈਕਚਰ 'ਚ ਸਮਝਾਇਆ ਸੀ ਏ ਸਕੇਅਰ ਵੀ ਜੀ ਦਾ ਐਲੀਮੈਂਟ ਹੁੰਦਾ, ਏ ਕਿਊਬ ਵੀ ਜੀ ਦਾ ਐਲੀਮੈਂਟ ਹੁੰਦਾ, ਅਪ ਟੂ ਸੋਨ ਚੱਲੀ ਜਾਊਗਾ ਇਹ। ਬਟ ਕਿਉਂਕਿ ਜੀ ਫਾਈਨਾਈਟ ਆ, ਬਟ ਐਜ ਜੀ ਇਜ਼ ਫਾਈਨਾਈਟ, ਇੱਕ ਮਿੰਟ ਯਾਰ ਮੇਰਾ ਪੈਨ ਹੀ ਮੁੱਕ ਗਿਆ, ਦੇਖਾਂ ਕਿੰਨਾ ਕੁ ਰਹਿ ਗਿਆ। ਹੈਗਾ ਹੈਗਾ ਹਜੇ। ਬਟ ਐਜ਼ ਜੀ ਇਜ਼ ਫਾਈਨਾਈਟ, ਇਹਦਾ ਮਤਲਬ ਕੀ ਹੋਊਗਾ ਵੀ ਇਹਨਾਂ 'ਚੋਂ ਕੋਈ ਇੱਕ ਐਲੀਮੈਂਟ ਕਿਸੇ ਹੋਰ ਐਲੀਮੈਂਟ ਦੇ ਬਰਾਬਰ ਹੋਊਗਾ, ਮਤਲਬ ਐਲੀਮੈਂਟ ਰਿਪੀਟ ਹੋਣਗੇ। ਜਿਵੇਂ ਕੱਲ੍ਹ ਆਪਾਂ ਇੱਕ ਰਿਜ਼ਲਟ ਕੀਤਾ ਸੀ ਉਹਦੇ 'ਚ ਆਈ ਫਾਈਵ ਆ ਜਿਹੜਾ ਉਹ ਆਈ ਦੇ ਬਰਾਬਰ ਹੀ ਆ ਗਿਆ ਸੀ, ਹੈ ਨਾ। ਆਈ ਫੋਰ ਆ ਜਿਹੜਾ ਵਨ ਦੇ ਬਰਾਬਰ ਆ ਗਿਆ ਸੀ, ਆਈ ਕਿਊਬ ਆ ਜਿਹੜਾ ਉਹ ਮਾਈਨਸ ਆਈ ਦੇ ਬਰਾਬਰ ਆ ਗਿਆ ਸੀ। ਕਿਊ ਏਡ ਵਾਲੇ ਐਲੀਮੈਂਟ ਦੇਖੇ ਸੀ ਨਾ ਆਪਾਂ ਲਿਸਟ 'ਚ ਪਾ ਕੇ, ਜਾਂ ਪਿਛਲਾ ਲੈਕਚਰ ਦੇਖ ਲਓ ਜੇ ਨਹੀਂ ਯਾਦ ਤਾਂ। ਸੋ ਉਵੇਂ ਹੀ ਐਲੀਮੈਂਟ ਇੱਕ ਦੂਜੇ ਦੇ ਬਰਾਬਰ ਆਉਣੇ ਸ਼ੁਰੂ ਹੋ ਜਾਂਦੇ ਆ, ਰਿਪੀਟ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਹਨਾਂ 'ਚੋਂ ਹੋ ਸਕਦਾ ਕੋਈ ਨਾ ਕੋਈ ਲੈਟ ਏ ਆਈ ਕਿਸੇ ਨਾ ਕਿਸੇ ਏ ਜੇ ਦੇ ਬਰਾਬਰ ਹੋ ਜਾਏ, ਠੀਕ ਉਸੇ ਤਰ੍ਹਾਂ ਜਿਵੇਂ ਆਈ ਫਾਈਵ ਆਈ ਵਨ ਦੇ ਬਰਾਬਰ ਆ, ਆਈ ਦੀ ਪਾਵਰ ਫਾਈਵ ਆਈ ਦੀ ਪਾਵਰ ਵਨ ਦੇ ਬਰਾਬਰ ਆ, ਕਿਹਦੇ 'ਚ ਕਿਊ ਏਟ 'ਚ, ਕੁਆਟਰਨੀਅਨ ਗਰੁੱਪ 'ਚ। ਪਰ ਇੱਕ ਚੀਜ਼ ਆ ਵੀ ਵਨ ਅਤੇ ਫਾਈਵ ਤਾਂ ਇੱਕ ਦੂਜੇ ਦੇ ਬਰਾਬਰ ਨਹੀਂ ਹੈ, ਸੋ ਆਈ ਅਤੇ ਜੇ ਤਾਂ ਇੱਕ ਦੂਜੇ ਦੇ ਬਰਾਬਰ ਨਹੀਂ ਹੈ, ਇਹ ਦੋਵੇਂ ਬਰਾਬਰ ਹੋ ਜਾਣਗੇ ਤਾਂ ਹੀ ਇਹ ਫਾਈਨਾਈਟ ਰਿਹਾ, ਅਦਰਵਾਈਜ਼ ਇਹਨੇ ਇਨਫਾਈਨਾਈਟ ਬਣਨਾ। ਅਤੇ ਇਨਫਾਈਨਾਈਟ ਆਪਾਂ ਬਣਨ ਨਹੀਂ ਦੇਣਾ ਕਿਉਂਕਿ ਗਰੁੱਪ ਫਾਈਨਾਈਟ ਆ, ਅਤੇ ਇਹਦਾ ਮਤਲਬ 100% ਇਹ ਬਰਾਬਰ ਹੋਣਗੇ ਹੀ ਹੋਣਗੇ। ਹੁਣ ਇੱਕ ਚੀਜ਼ ਹੋਰ ਨੋਟ ਕਰੋ ਵੀ ਜੇ ਆਈ ਅਤੇ ਜੇ ਬਰਾਬਰ ਨਹੀਂ, ਦੋਵਾਂ 'ਚੋਂ ਇੱਕ ਵੱਡਾ ਹੋਊਗਾ ਜਾਂ ਛੋਟਾ ਹੋਊਗਾ, ਕਿਹੜਾ ਵੱਡਾ ਮੰਨਣਾ ਦੱਸੋ। ਤੁਹਾਡੀ ਇੱਛਾ ਅਨੁਸਾਰ ਵੱਡਾ ਮੰਨਿਆ ਜਾਊਗਾ ਐਲੀਮੈਂਟ। ਆਈ ਜੇ 'ਚੋਂ ਕੋਈ ਇੱਕ ਐਲੀਮੈਂਟ ਵੱਡਾ ਹੋਣਾ, ਕਿਹੜਾ ਵੱਡਾ ਮੰਨੀਏ? ਅੱਕੜ ਬੱਕੜ ਕਰ ਲਓ, ਅੱਕੜ ਬੱਕੜ ਬੰਬੇ ਬੋ 80-90-100। ਚਲੋ ਜੇ ਨੂੰ ਵੱਡਾ ਲੈ ਲਓ, ਠੀਕ ਆ। ਇਹ ਮੈਂ ਜਸਟ ਤਾਂ ਕਰ ਰਿਹਾ ਕਿਉਂਕਿ ਤੁਹਾਨੂੰ ਇਹ ਨਾ ਲੱਗਣ ਲੱਗ ਜੇ ਵੀ ਇਨ ਫਿਊਚਰ ਜੇ ਆਈ ਨੂੰ ਵੱਡਾ ਮੰਨ ਲੈਂਦੇ ਕੁਛ ਹੋਰ ਹੋ ਜਾਣਾ ਸੀਗਾ, ਠੀਕ ਆ। ਸੋ ਇਹ ਇੱਕ ਚੀਜ਼ ਇੱਥੇ ਧਿਆਨ ਦਿਓ ਵੀ ਜੇ ਮਾਈਨਸ ਆਈ ਫਿਰ ਕੀ ਬਣ ਜੂਗਾ? ਪੋਜ਼ਿਟਿਵ, ਆਈ ਨੂੰ ਉੱਧਰ ਲੈ ਗਏ, ਪੋਜ਼ਿਟਿਵ ਨੰਬਰ ਬਣ ਗਿਆ। ਅੱਛਾ ਐਂ ਕਰੋ, ਹੁਣ ਦੋਵੇਂ ਪਾਸੇ ਜੇ ਆਈ ਇਨਵਰਸ ਨਾਲ ਪ੍ਰੋਡਕਟ ਕਰ ਦਿਓ, ਆਈ ਇਨਵਰਸ ਨਾਲ, ਏ ਆਈ ਇਨਵਰਸ ਏ ਆਈ ਏ ਉੱਧਰਲੇ ਪਾਸੇ ਪ੍ਰੋਡਕਟ ਕਰੋ। ਇਹ ਚੀਜ਼ ਦਾ ਧਿਆਨ ਰੱਖਣਾ ਪੈਣਾ ਗਰੁੱਪ ਥਿਊਰੀ 'ਚ ਤੁਹਾਨੂੰ ਵੀ ਪ੍ਰੋਡਕਟ ਇੱਧਰਲੇ ਪਾਸਿਓ ਤੋਂ ਕਰਨੀ ਆ ਜਾਂ ਪ੍ਰੋਡਕਟ ਇੱਧਰਲੇ ਪਾਸੇ ਤੋਂ ਕਰਨੀ ਆ। ਮੈਂ ਹੁਣ ਇੱਧਰਲੇ ਪਾਸੇ ਤੋਂ ਕਰਨ ਲੱਗਾ, ਕੀ ਆਊਗਾ? ਏ ਆਈ ਇਨਵਰਸ ਏ ਜੇ ਏ ਆਈ ਇਨਵਰਸ, ਅਦਰਵਾਈਜ਼ ਫਰਕ ਪੈ ਜਾਂਦਾ ਇੱਥੇ ਗਰੁੱਪ ਥਿਊਰੀ 'ਚ, ਫਰਕ ਪੈ ਜਾਂਦਾ। ਇੱਧਰੋਂ ਪ੍ਰੋਡਕਟ ਕਰਨੀ ਹੈ ਤਾਂ ਦੋਵੇਂ ਪਾਸੇ ਐਲੀਮੈਂਟ ਸੇਮ। ਦੇਖੋ ਆ ਮੈਂ ਕਿਹੜੀ ਸਾਈਡ ਲਾਤਾ, ਰਾਈਟ ਸਾਈਡ ਲਾਇਆ ਨਾ, ਤਾਂ ਦੋਵੇਂ ਪਾਸੇ ਰਾਈਟ ਸਾਈਡ 'ਤੇ ਹੀ ਪ੍ਰੋਡਕਟ ਕਰੋਗੇ ਤੁਸੀਂ। ਅੱਛਾ ਇਹ ਕੀ ਬਣ ਜੂਗਾ? ਏ ਦੀ ਪਾਵਰ ਜ਼ੀਰੋ ਜੇ ਮਾਈਨਸ ਆਈ। ਏ ਦੀ ਪਾਵਰ ਜ਼ੀਰੋ ਕੀ ਹੁੰਦਾ? ਆਈਡੈਂਟੀ। ਇਹ ਤਾਂ ਮੈਂ ਤੁਹਾਨੂੰ ਕਰਕੇ ਦਿਖਾਤਾ ਸੀ ਨਾ ਵੀ ਇਹ ਤਾਂ ਹਮੇਸ਼ਾ ਆਈਡੈਂਟੀ ਹੁੰਦਾ। ਸੋ ਇੱਧਰ ਜੇ ਮਾਈਨਸ ਆਈ ਬਣ ਗਿਆ। ਰਾਜੇ ਇੱਥੋਂ ਇੱਕ ਚੀਜ਼ ਮੈਨੂੰ ਪਤਾ ਲੱਗੀ ਵੀ ਆਰਡਰ ਆਫ ਸੋਰੀ ਏ ਦੀ ਪਾਵਰ ਜਦੋਂ ਮੈਂ ਜੇ ਮਾਈਨਸ ਆਈ ਰੱਖਦਾ ਤਾਂ ਆਈਡੈਂਟੀ ਬਣਦਾ। ਹੁਣ ਮੰਨ ਲਓ ਦੇਰ ਇਹਦੇ ਤੋਂ ਕੀ ਪਤਾ ਲੱਗਿਆ ਤੁਹਾਨੂੰ? ਮੰਨ ਲਓ ਜੇ ਮਾਈਨਸ ਆਈ, ਮੈਂ ਤੁਹਾਨੂੰ ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਦਾ ਐਗਜ਼ਾਮਪਲ ਦੇ ਥਰੂ। ਜੇ ਮਾਈਨਸ ਆਈ ਮੰਨ ਲਓ ਤੁਹਾਡਾ ਕੋਈ ਨੰਬਰ ਆ, ਕੋਈ ਨੰਬਰ ਬੋਲੋ, 10 ਤੱਕ ਬੋਲੋ, 20 ਤੱਕ ਬੋਲੋ, ਜੋ ਕੀ ਲਵਾਂ, 15 ਲੈ ਲਾ। ਮੰਨ ਲਓ ਤੁਸੀਂ ਇਹਦੀ ਕੋਸਤਾਂ ਵੈਲਿਊ ਆਉਣੀ ਆ ਨਾ ਇਹਦੀ, ਜੇ ਤਾਂ ਆਈ ਕੁਛ ਤਾਂ ਹੋਊਗਾ ਨਾ, ਇੱਥੋਂ ਹੀ ਲੱਭੇ ਆਪਾਂ, ਦੋਵੇਂ ਬਰਾਬਰ ਨਹੀਂ। ਬਸ ਇਹ ਮੰਨ ਲਓ ਇਹ 15 ਹੋ ਗਏ, 15 ਇਹਦੀ ਵੈਲਿਊ। ਇਹਦਾ ਮਤਲਬ ਕੀ ਹੈ? ਏ ਦੀ ਵੈਲਿਊ ਕੀ ਹੋਗੀ? ਏ ਦੀ ਪਾਵਰ 15 ਕੀ ਹੁੰਦਾ? ਆਈਡੈਂਟੀ ਹੁੰਦਾ, ਠੀਕ ਆ। ਜਦੋਂ ਇਹ ਚੀਜ਼ ਹੋ ਜਾਂਦੀ ਆ ਤਾਂ ਕੀ ਚਾਂਸ ਹੋ ਸਕਦੇ ਆ? ਹੋ ਸਕਦਾ 15 ਆਰਡਰ ਹੋਵੇ, ਹੋ ਸਕਦਾ ਹਜੇ ਵੀ ਨਾ ਹੋਵੇ। ਕਿਉਂਕਿ ਜਿਵੇਂ ਆਪਾਂ ਕਿਊ 8 ਦੀ ਗੱਲ ਕਰੀਏ, ਚਲੋ ਐਂ ਕਰੋ 15 ਮੰਨ ਲਓ ਕੋਈ ਐਲੀਮੈਂਟ, ਉਹ ਐਗਜ਼ਾਮਪਲ ਨੂੰ ਛੱਡੋ, ਇੱਥੇ ਸਮਝੋ। ਮੰਨ ਲਓ ਕੋਈ ਹੋਰ ਛੋਟਾ ਨੰਬਰ ਹੈ ਜਿਹੜਾ ਏ ਦੀ ਪਾਵਰ 'ਤੇ ਪੈਂਦਾ, ਉਹ ਆਈਡੈਂਟੀ ਬਣਾਉਂਦਾ। ਕਿਹੜਾ ਲਈਏ? ਮੰਨ ਲਓ 10 ਆ, ਉਹ ਵੀ ਆਈਡੈਂਟੀ ਬਣਾਉਂਦਾ, ਠੀਕ ਆ। ਫਿਰ ਤੁਸੀਂ ਕਹੋਗੇ ਕਿ ਸਰ ਜਿਹੜਾ ਤੁਸੀਂ ਆ 15 ਲੱਭੀ ਬੈਠੇ ਆ ਨਾ, ਉਦੋਂ ਛੋਟਾ ਵੀ ਇੱਕ ਨੰਬਰ ਹੈ, ਅਤੇ ਆਪਣੇ 'ਚ ਆਰਡਰ ਦੀ ਡੈਫੀਨੇਸ਼ਨ ਕੀ ਹੁੰਦੀ ਆ? ਲੀਸਟ ਛੋਟੇ ਤੋਂ ਛੋਟਾ ਅਤੇ ਪੋਜ਼ਿਟਿਵ। ਹੁਣ ਦੋਵੇਂ ਹੀ ਪੋਜ਼ਿਟਿਵ ਤਾਂ ਹੈ, ਪਰ ਲੀਸਟ ਕਿਹੜਾ? ਤੁਸੀਂ ਕਹੋਗੇ 10, ਫਿਰ ਆਰਡਰ ਆਫ ਏ ਕੀ ਹੋ ਜੂਗਾ? 10 ਹੋ ਜੂਗਾ। ਮੰਨ ਲਓ
ਤੁਸੀਂ ਕਹਿੰਦੇ ਹੋ ਕਿ ਸਰ ਇੱਕ ਹੋਰ ਸਟੂਡੈਂਟ ਉੱਠ ਕੇ ਕਹਿੰਦਾ ਖੜ ਜਾਓ ਕਹਿੰਦਾ ਮੈਨੂੰ ਇੱਕ ਹੋਰ ਲੱਭ ਗਿਆ, ਮੈਨੂੰ 5 ਲੱਭ ਗਿਆ, ਜਦੋਂ ਇਹਦੇ ਉੱਪਰ ਇਹਨੂੰ ਟਕਾਈਦਾ ਤੇ ਆਈਡੈਂਟੀਟੀ ਬਣ ਜਾਂਦਾ, ਫਿਰ ਇਸ ਡੈਫੀਨੇਸ਼ਨ ਦੇ ਅਕੋਰਡਿੰਗ ਆਰਡਰ ਆਫ ਏ ਕੀ ਹੋਜੂਗਾ, 5 ਹੋਜੂਗਾ। ਅੱਛਾ ਆਹ ਸਟੂਡੈਂਟ ਨੇ ਜਦੋਂ ਲੱਭਿਆ ਸੀ ਆਰਡਰ ਆਫ ਏ ਕੀ ਸੀਗਾ 10, ਤੇ ਇਹਨੇ ਉਦੋਂ ਵੀ ਛੋਟਾ ਲੱਭਤਾ। ਇੱਕ ਸਟੂਡੈਂਟ ਹੋਰ ਉੱਠਿਆ, ਉੱਠ ਕੇ ਕਹਿੰਦਾ ਸਰ ਮੈਨੂੰ ਉਦੋਂ ਵੀ ਛੋਟਾ ਨੰਬਰ ਲੱਭ ਗਿਆ। ਇਹ ਕਹਿੰਦਾ ਫਿਰ ਜੇ ਲੀਸਟ ਪੋਜ਼ਿਟਿਵ ਦੇ ਹਿਸਾਬ ਨਾਲ ਤਾਂ ਫਿਰ ਆਰਡਰ ਇਹਦਾ 2 ਹੋਣਾ ਚਾਹੀਦਾ। ਅੱਛਾ ਮੰਨ ਲਓ ਜੇ ਆਹ ਦੂਆ ਏ ਦੀ ਪਾਵਰ ਰੱਖਦੇ ਆ ਆਈਡੈਂਟੀਟੀ ਬਣਾਉਂਦਾ ਤਾਂ ਆਰਡਰ ਆਫ ਏ ਕੀ ਹੋਊਗਾ 2। ਕੋਈ ਗੱਲ ਨਹੀਂ, ਫਿਰ ਬਹੁਤ ਵਧੀਆ ਹੋ ਗਿਆ, ਆਰਡਰ ਆਫ ਏ ਕੀ ਹੋ ਗਿਆ, ਐਗਜ਼ਿਸਟ ਕਰ ਗਿਆ। ਆਪਾਂ ਇਹੀ ਸ਼ੋਅ ਕਰਨਾ ਚਾਹੁੰਦੇ ਹਾਂ ਨਾ ਬਈ ਇਹ ਇੱਕ ਐਲੀਮੈਂਟ ਲਿਆ ਉਹਦਾ ਆਰਡਰ ਐਗਜ਼ਿਸਟ ਕਰਦਾ, ਇਹੀ ਸ਼ੋਅ ਕਰਨਾ ਸੀ ਆਪਾਂ ਨੂੰ। ਦੂਏ 5 ਨਾਲ ਤਾਂ ਮਤਲਬ ਨਹੀਂ, ਆਪਾਂ ਇਹ ਸ਼ੋਅ ਕਰਨਾ ਵੀ ਐਗਜ਼ਿਸਟ ਕਰਦਾ ਜਾਂ ਨਹੀਂ ਕਰਦਾ। ਸੋ ਇੱਥੇ ਐਗਜ਼ਿਸਟ ਕਰਦਾ ਨਾ, ਮੰਨ ਲਓ ਇਹ ਦੂਆ ਤੁਹਾਨੂੰ ਨਹੀਂ ਲੱਭਦਾ, ਤੁਸੀਂ ਕਹਿੰਦੇ ਹੋ ਸਰ ਐਵੇਂ ਸਟੂਡੈਂਟ ਉਹ ਭਕਾਈ ਮਾਰਦਾ, ਕੋਈ ਇਹਦੀ ਪਾਵਰ 2 ਰੱਖੇ ਤੋਂ ਆਈਡੈਂਟੀਟੀ ਨਹੀਂ ਬਣਦਾ, ਸੋ ਐਵੇਂ ਭਕਾਈ ਮਾਰ ਗਿਆ ਅਤੇ ਆਪਾਂ ਇਹਨੂੰ ਕੱਟਤਾ। ਹੁਣ ਕੀ ਹੋ ਗਿਆ ਫਿਰ ਆਰਡਰ ਆਫ ਏ 5 ਹੋਜੂਗਾ, 5 ਵਾਲਾ ਸਟੂਡੈਂਟ ਖੜ੍ਹਾ ਹੋ ਗਿਆ ਵੀ ਮੈਂ ਦੇਖੋ ਸਰ ਮੇਰਾ ਏ ਦੀ ਪਾਵਰ 5 ਰੱਖੇ ਤੋਂ ਆਈਡੈਂਟੀਟੀ ਬਣਦਾ ਆਰਡਰ, ਫਿਰ ਇਹਨੂੰ ਮੰਨੋ। ਪਰ ਜਦੋਂ ਚੈੱਕ ਕੀਤਾ ਇਹ 5 ਵੀ ਐਗਜ਼ਿਸਟ ਨਹੀਂ ਸੀ ਕਰਦਾ। ਹੁਣ ਕੀ ਹੋ ਗਿਆ, ਇਹ 10 ਵਾਲਾ ਜਿਹੜਾ ਸਭ ਤੋਂ ਪਹਿਲਾਂ ਸਟੂਡੈਂਟ ਖੜ੍ਹਾ ਹੋਇਆ ਸੀ ਇਹ ਕਹਿੰਦਾ ਜੀ ਆਰਡਰ ਏ ਦਾ 10 ਆਊਗਾ, ਪਰ ਜਦੋਂ ਮੈਂ ਚੈੱਕ ਕੀਤਾ ਇਹ ਵੀ ਨਹੀਂ ਹੋਇਆ, ਕੈਲਕੂਲੇਸ਼ਨ ਗਲਤ ਸੀ। ਹੁਣ ਕੀ ਹੋ ਗਿਆ, ਕੋਈ ਐਲੀਮੈਂਟ ਆਪਾਂ ਨੂੰ ਲੱਭ ਹੀ ਨਹੀਂ ਰਿਹਾ ਜਿਹਦੀ ਏ ਦੀ ਪਾਵਰ ਰੱਖੀਏ ਅਤੇ ਆਈਡੈਂਟੀਟੀ ਬਣ ਜੇ ਸਿਵਾਏ 15 ਤੋਂ। 15 ਤਾਂ ਮਿਲਿਆ ਹੋਇਆ ਨਾ ਇੱਕ, ਉਹ 15 ਤਾਂ ਮਿਲਿਆ ਨਾ, ਫਿਰ ਕੀ ਹੋਊਗਾ, 15 ਹੀ ਲੀਸਟ ਹੋਊਗਾ, ਸਮਝਦੇ ਹੋ। ਜਦੋਂ 15 ਤੋਂ ਛੋਟਾ ਕੋਈ ਮਿਲਿਆ ਹੀ ਨਹੀਂ ਫਿਰ 15 ਲੀਸਟ ਹੋਊਗਾ, ਪੋਜ਼ਿਟਿਵ ਤਾਂ ਹੈਗਾ ਉਹਦੀ ਮੈਂ ਗੱਲ ਹੀ ਨਹੀਂ ਕਰਨੀ, ਲੀਸਟ ਦੱਸੋ ਕਿਹੜਾ। ਜਦੋਂ 15 ਤੋਂ ਛੋਟਾ ਕੋਈ ਨਹੀਂ ਮਿਲਦਾ ਫਿਰ ਸਭ ਤੋਂ ਛੋਟਾ ਕਿਹੜਾ ਬਣਿਆ ਜਿਹੜਾ ਏ ਦੀ ਪਾਵਰ ਰੱਖੇ ਅਤੇ ਆਈਡੈਂਟੀ ਬਣਾਉਂਦਾ, 15। ਫਿਰ ਆਰਡਰ ਆਫ ਏ ਕੀ ਹੋਜੂਗਾ, 15 ਹੋਜੂਗਾ। ਹੁਣ ਇੱਕ ਸਟੂਡੈਂਟ ਆਇਆ ਭੱਜ ਕੇ, ਉਹ ਕਹਿੰਦਾ ਸਰ ਮੈਂ ਲੱਭ ਲਿਆ ਇੱਕ ਹੋਰ ਪਾਵਰ, ਏ ਦੀ ਪਾਵਰ 30 ਰੱਖੇ 'ਤੇ ਵੀ ਆਈਡੈਂਟੀ ਬਣਦਾ। ਮੈਂ ਕਹੂੰਗਾ ਕਾਕਾ ਠਹਿਰ ਜਾ, 15 ਇਦੋਂ ਛੋਟਾ ਸਾਨੂੰ ਆਲਰੇਡੀ ਲੱਭ ਚੁੱਕਿਆ, ਸੋ 15 ਤੋਂ ਅੱਗੇ ਨਾ ਜਾ, ਭਾਵੇਂ ਤੇਰਾ ਸਹੀ ਵੀ ਹੋਵੇ ਈਵਨ ਦੈਨ ਅਸੀਂ ਉਹਨੂੰ ਕੰਸਿਡਰ ਨਹੀਂ ਕਰਨਾ ਕਿਉਂਕਿ ਸਾਨੂੰ ਲੀਸਟ ਨੰਬਰ ਚਾਹੀਦਾ। 15 ਤੋਂ ਛੋਟਾ ਕੋਈ ਮਿਲਿਆ ਨਹੀਂ, 15 ਮਿਲ ਗਿਆ, ਦੈਨ ਕੀ ਹੋ ਗਿਆ, ਆਰਡਰ ਆਫ ਏ 15 ਹੋ ਗਿਆ ਤਾਂ ਐਗਜ਼ਿਸਟ ਕਰਦਾ। ਇਹ ਸਾਰੇ ਕਾਸੇ ਤੋਂ ਓਬਜ਼ਰਵ ਕਰਕੇ ਆਪਾਂ ਇੱਕ ਚੀਜ਼ ਸਿੱਖੀ ਹੈਗਾ ਕਿ ਉਹ ਕਿਹੜੀ ਆ, ਕਿ ਜੇ ਏ ਦੀ ਪਾਵਰ ਕੋਈ ਵੀ ਆਈਡੈਂਟੀਟੀ ਹੋਵੇ ਨਾ, ਆਰਡਰ ਆਫ ਏ ਕੀ ਹੋ ਸਕਦਾ, ਐੱਮ ਵੀ ਹੋ ਸਕਦਾ, ਜਿਵੇਂ 15 ਹੋ ਸਕਦਾ ਸੀ। ਐੱਮ ਤੋਂ ਵੱਡਾ ਤਾਂ ਹੋ ਹੀ ਨਹੀਂ ਸਕਦਾ ਕਿਉਂਕਿ ਆਪਾਂ ਨੂੰ ਲੀਸਟ ਚਾਹੀਦਾ ਅਤੇ ਆਪਾਂ ਨੂੰ ਇੱਕ ਮਿਲ ਗਿਆ, ਇਸ ਤੋਂ ਵੱਡਾ ਤਾਂ ਆਪਾਂ ਕੰਸਿਡਰ ਹੀ ਨਹੀਂ ਕਰਨਾ ਕਿਉਂਕਿ ਉਦੋਂ ਛੋਟਾ ਆਪਣੇ ਕੋਲ ਪਿਆ ਹੋਇਆ, ਇਸ ਤੋਂ ਵੱਡੇ ਨੂੰ ਤਾਂ ਆਪਾਂ ਕੰਸਿਡਰ ਹੀ ਨਹੀਂ ਕਰਨਾ। ਸੋ ਇਹਦਾ ਮਤਲਬ ਆਰਡਰ ਆਫ ਏ ਐੱਮ ਹੋ ਸਕਦਾ, ਆਰਡਰ ਆਫ ਏ ਐੱਮ ਮਾਈਨਸ 1 ਵੀ ਹੋ ਸਕਦਾ, ਜੇ ਇਸ ਤੋਂ ਛੋਟਾ ਕੋਈ ਨੰਬਰ ਮਿਲ ਗਿਆ ਤਾਂ ਉਹ ਹੋਊਗਾ, ਆਰਡਰ ਆਫ ਏ ਐੱਮ ਮਾਈਨਸ 2 ਵੀ ਹੋ ਸਕਦਾ, ਠੀਕ ਆ, ਅਤੇ ਇਹ ਚੱਲੀ ਜਾਊਗਾ ਆਰਡਰ ਆਫ ਏ 1 ਤੱਕ। ਜੇ ਕੋਈ ਆਊਗਾ ਮੇਰੇ ਕੋਲ ਕਹਿਣ ਵੀ ਸਰ ਏ ਦੀ ਪਾਵਰ ਐੱਮ ਪਲੱਸ 1 ਰੱਖੇ ਤਾਂ ਆਈਡੈਂਟੀ ਬਣਦਾ, ਆਰਡਰ ਆਹ ਹੋਊਗਾ, ਮੈਂ ਕਹੂੰਗਾ ਕਾਕਾ ਠਹਿਰ ਜਾ, ਐੱਮ ਪਲੱਸ 1 ਤੋਂ ਛੋਟਾ ਨੰਬਰ ਤਾਂ ਸਾਡੇ ਕੋਲ ਆਲਰੇਡੀ ਹੈਗਾ, ਤੂੰ ਤਾਂ ਭਾਈ ਕੰਮ ਕਰ ਆਪਦਾ, ਐਸ਼ ਕਰ, ਉਦੋਂ ਛੋਟਾ ਤਾਂ ਸਾਡੇ ਕੋਲ ਆਲਰੇਡੀ ਆਇਆ ਹੋਇਆ। ਹਾਂ ਜੇ ਕੋਈ ਛੋਟਾ ਨੰਬਰ ਮੇਰੇ ਕੋਲ ਲਿਆਉਂਦਾ ਉਹਨੂੰ ਮੈਂ ਕਹੂੰਗਾ ਹਾਂ ਬਈ ਐੱਮ ਲੱਭਿਆ ਸੀ ਮੈਨੂੰ ਮਸਾਂ ਅਤੇ ਉਦੋਂ ਛੋਟਾ ਲੱਭ ਕੇ ਲਿਆਇਆ ਕਾਕਾ, ਇਹ ਜ਼ਿਆਦਾ ਵਧੀਆ ਨੰਬਰ। ਪਰ ਜੇ ਛੋਟਾ ਨਹੀਂ ਮਿਲਦਾ ਤਾਂ ਐੱਮ ਤਾਂ ਹੈਗਾ ਹੀ ਹੈਗਾ। ਹੁਣ ਇੱਥੋਂ ਕੀ ਸਬਕ ਮਿਲਿਆ ਆਪਾਂ ਨੂੰ ਕਿ ਆਰਡਰ ਆਫ ਏ ਕੀ ਹੋਊਗਾ, ਜਾਂ ਤਾਂ ਐੱਮ ਹੋਊਗਾ ਜਾਂ ਉਸ ਤੋਂ ਛੋਟਾ, ਬਾਕੀ ਸਾਰਾ ਕੁਝ ਭੁੱਲ ਜਾਓ। ਇੱਥੋਂ ਮੈਂ ਇਹ ਸਿੱਖਿਆ ਕਿ ਏ ਦੀ ਪਾਵਰ ਐੱਮ ਜਦੋਂ ਆਈਡੈਂਟੀਟੀ ਹੋ ਜਾਂਦਾ ਨਾ, ਆਰਡਰ ਆਫ ਏ ਐੱਮ ਜਾਂ ਐੱਮ ਤੋਂ ਛੋਟਾ ਹੁੰਦਾ, ਅਤੇ ਫਿਰ ਇਹ ਚੀਜ਼ ਨੂੰ ਇੱਥੇ ਅਪਲਾਈ ਕਰੋ, ਕੀ ਆਊਗਾ, ਆਰਡਰ ਆਫ ਏ ਜੇ ਮਾਈਨਸ ਆਈ ਤੋਂ ਛੋਟਾ ਜਾਂ ਇਹਦੇ ਬਰਾਬਰ ਹੋਊਗਾ। ਪਰ ਇਹ ਕੀ ਹੈ, ਇੱਕ ਫਾਈਨਾਈਟ ਨੰਬਰ, ਹੁਣ ਆਰਡਰ ਆਫ ਏ ਕੀ ਹੋਊਗਾ, ਫਾਈਨਾਈਟ ਨੰਬਰ ਤੋਂ ਛੋਟਾ ਕੀ ਹੋਊਗਾ, ਫਾਈਨਾਈਟ, ਕਿਉਂਕਿ ਇਨਫਾਈਨਾਈਟ ਤਾਂ ਫਾਈਨਾਈਟ ਨੰਬਰ ਤੋਂ ਛੋਟਾ ਹੋ ਹੀ ਨਹੀਂ ਸਕਦਾ, ਇਨਫਿਨਿਟੀ 2 ਤੋਂ ਛੋਟੀ ਹੋ ਸਕਦੀ ਹੈ, ਨਹੀਂ। ਸੋ ਇਹਦਾ ਮਤਲਬ ਆਰਡਰ ਆਫ ਏ ਵੀ ਫਾਈਨਾਈਟ ਆ, ਫਾਈਨਾਈਟ ਆ ਤਾਂ ਕਿਹੋ ਜਿਹਾ ਹੋਊ, ਕੋਈ 1, 2, 3, 4 ਕੁਛ ਹੋਊਗਾ, ਇਹਦਾ ਮਤਲਬ ਕੀ ਆ, ਐਗਜ਼ਿਸਟ ਤਾਂ ਕਰੂਗਾ, ਆਪਾਂ ਨੂੰ ਤਾਂ ਸਿਰਫ ਐਗਜ਼ਿਸਟ ਨਾਲ ਮਤਲਬ ਆ। ਵੀਡੀਓ ਬੈਕ ਕਰਕੇ ਦੇਖ ਲਿਓ ਜੇ ਨਾ ਸਮਝ ਲੱਗੀ ਤਾਂ। ਆਹ ਪ੍ਰੋਪਰਟੀ ਜਿਹੜੀ ਮੈਂ ਤੁਹਾਨੂੰ ਲਿਖਾਤੀ ਆ ਇਹਨੂੰ ਯਾਦ ਰੱਖਿਓ, ਏ ਦੀ ਕੋਈ ਵੀ ਪਾਵਰ ਰੱਖ ਦੋਗੇ ਤਾਂ ਕੀ ਹੋਊਗਾ, ਆਰਡਰ ਆਫ ਏ ਟੀ ਤੋਂ ਛੋਟਾ ਜਾਂ ਉਹਦੇ ਬਰਾਬਰ ਹੋਊਗਾ।
करोड़ परसेंट कह लो ट्रू ही है यह चीज़ बाकी। ठीक है हुण देखो ये चीज़ मैं तुहानू दिखाउणा एक एग्जाम्पल नाल क्यों वेट आ। मान लो इत्थे तुसीं आई ए ए बेस्ट ग्रुप आ मैनू बहुत वधिया लगदा है प्लस माइनस जे प्लस माइनस के प्लस माइनस आई आई दी पावर 8 रखो। तुसीं कहोगे सर आई दी पावर 8 आ जिहड़ी उहनू आई दी पावर 4 ते आई दी पावर 4 च तोड़ दिंदे आ आई दी पावर 4 की आ 1 आई दी पावर 4 की आ 1 1। ये स्टूडेंट ना रौला पाई जांदा कहिंदा भई आई दी पावर 8 आ इहदा मतलब ऑर्डर ऑफ आई की होना चाहिए 8 ही लाउणा असीं। पर एक स्टूडेंट होर उठा कहिंदा सर आई दी पावर 4 तां 1 बन ही जांदा फिर 8 दी की लोड़ सी 1 बनाउण वास्ते चौके ते ही बनी जांदा। वह कहिंदा मैं ऑर्डर ऑफ आई आ जिहड़ा वह 4 लाऊंगा। इस तों छोटा कुछ नहीं मिलता क्योंकि आपां चेक कीता होया। हुण इन्हां च समझौता किवें हुंदा आपां इन्हां नूं कहांगे बई तूं तां हैगा गलत 8 वाले नूं कहांगे सही तां आ ही आ चल इन्ना क कर दिंदे आ भी ऑर्डर ऑफ आई आ ना जिहड़ा क्योंकि तूं आह चीज़ लै के आया 8 आपां इह कह दिंदे आ भी जदों तैनूं आह चीज़ लभ गई ਤਾਂ ਆਹ ਚੀਜ਼ ਪੱਕੀ ਹੋਊਗੀ। 8 ਤਾਂ ਹੋਵੇ ਨਾ ਹੋਵੇ ਪਰ 8 ਦੇ ਬਰਾਬਰ ਜਾਂ ਛੋਟਾ ਹੋਊਗਾ। ਹੁਣ ਦੇਖੋ ਆਰਡਰ ਆਫ ਆਈ ਐਕਚੁਅਲ 'ਚ ਕਿੰਨਾ ਐਕਚੁਅਲ 'ਚ ਤਾਂ 4 ਆ ਇਹ ਮੈਂ ਲੱਭਿਆ ਇਹ ਮੈਨੂੰ ਪਤਾ ਵੀ ਇਹ 4 ਹੁੰਦਾ ਅਤੇ ਇਹਦੇ ਨਾਲ ਸੈਟੀਸਫਾਈ ਹੋ ਰਿਹਾ ਇਹ ਹਾਂ ਦੇਖੋ 4 8 ਇਹ ਚੀਜ਼ ਦਾ ਧਿਆਨ ਰੱਖਿਓ। ਚਲੋ ਉਸ ਤੋਂ ਬਾਅਦ ਥਿਊਰਮ ਅਗਲੀ ਕਰੋ ਇਫ ਜੀ ਇਜ਼ ਆ ਫਾਈਨਾਈਟ ਗਰੁੱਪ ऑफ ऑर्डर एन फाइनाइट ग्रुप ऑफ ऑर्डर द टू प्रूव दैट ए बिलोंग्स टू जी फॉर ए बिलोंग्स टू जी देयर एग्जिस्ट पॉजिटिव इंटीजर कह लो या नैचुरल नंबर कह लो राजे पॉजिटिव इंटीजर कितों शुरू होंगे 1 तो यह पॉजिटिव इंटीजर नैचुरल नंबर ही होंगे आ नैचुरल नंबर मिलेगा सच दैट ए नैचुरल नंबर की होगा एन ते वन दे विच होगा तो जदों इनू ए दी पावर ते टकाओगे ना आइडेंटिटी बन जूगा जी फाइनाइट ग्रुप आ ऑर्डर इहदा एन तां आपां नूं एन 1 तां लैणा ही लैणा ना 1 दे बराबर जै 1 ते एन दे विच विच इक ऐसा नंबर मिलेगा जिहनूं ए दी पावर करिए तां आइडेंटिटी बनूगा। बहुत वधिया रिजल्ट आ इह एन की एक स्पैशल जहा एलीमेंट आ ये ऑर्डर आ ग्रुप का। इस चीज़ में मैं भी लिख सकता कि और पा के टू प्रूव वाली जी चीज़ है इन्हें दोबारा लिख लेना फॉर ए बिलोंगस टू जी किसी भी एलीमेंट वास्ते देर एग्जिस्ट आर बिलोंगस टू नैचुरल नंबर सच दैट 1 आर इतने एन की जगह ना ऑर्डर ऑफ जी लिख लो ऑर्डर ऑफ जी सच दैट ए की पावर आर आ जी आइडेंटिटी होगी। पता की है ਜਿਹੜਾ ਆਪਾਂ ਹੁਣ ਆਪਾਂ ਦੇਖ ਲਏ ਵੀ ਐਲੀਮੈਂਟ ਦਾ ਆਰਡਰ ਕਿਹਦੇ 'ਚ ਵੇਰੀ ਕਰ ਸਕਦਾ ਐਲੀਮੈਂਟ ਦਾ ਆਰਡਰ 1 ਤੋਂ ਲੈ ਕੇ ਆਰਡਰ ਆਫ ਜੀ ਦੇ ਵਿੱਚ ਵੇਰੀ ਕਰ ਸਕਦਾ ਇਸ ਤੋਂ ਬਾਹਰ ਤਾਂ ਜਾਣਾ ਹੀ ਨਹੀਂ। ਸੋ ਆਪਾਂ ਇਨ ਫਿਊਚਰ ਆਰ ਕਲ ਐਲੀਮੈਂਟ ਦਾ ਜਦੋਂ ਆਰਡਰ ਲੱਭਦੇ ਹਾਂ ਤਾਂ ਆਪਾਂ ਕਿਵੇਂ ਲੱਭਦੇ ਹਾਂ ਦੇਖੋ ਕਿਊ 8 ਆ ਫਿਰ ਆ ਜਾਓ ਇਹਦੇ 'ਤੇ ਹੁਣ ਮੈਂ ਨਾਂ ਲਿਖਾਂ ਇਹਨੂੰ ਸਾਰੇ ਨੂੰ ਪਤਾ ਹੀ ਆ ਤੁਹਾਨੂੰ ਕਿਊ 8 ਕੀ ਆ ਕਿਊ 8 'ਚ ਇਹਦਾ ਆਰਡਰ ਕਿੰਨਾ ਇਹਦਾ ਆਰਡਰ ਹੈਗਾ 8 ਜਾਣੀ ਕਿ ਹਰੇਕ ਐਲੀਮੈਂਟ ਕੋਈ ਵੀ ਕਿਊ 8 ਚੋਂ ਤੁਸੀਂ ਚੱਕੋਗੇ ਤਾਂ ਉਹਦਾ ਆਰਡਰ ਕਿਹਦੇ ਵਿੱਚ ਰਹੂਗਾ ਆਈਡੈਂਟੀ ਬਣਾਉਣ ਵਾਲੀ ਕੋਈ ਵੀ ਪਾਵਰ ਆ ਜਿਹੜੀ ਉਹ ਕਿਹਦੇ ਵਿੱਚ ਰਹੂਗੀ 1 ਤੋਂ ਲੈ ਕੇ 8 ਦੇ ਵਿੱਚ ਰਹੂਗੀ। ਸੋ ਇੱਥੇ ਤੁਸੀਂ ਮੰਨ ਲਓ ਇਹਦਾ ਆਰਡਰ ਲੱਭਣਾ ਸ਼ੁਰੂ ਕਰਤਾ ਤੁਸੀਂ ਕੀ ਕਰੋਗੇ ਪਹਿਲਾਂ ਇਹਦੀ ਪਾਵਰ 1 ਰੱਖ ਕੇ ਦਿੱਤਾ ਆਈਡੈਂਟੀ ਨਹੀਂ ਬਣੀ ਇਹਦੀ ਪਾਵਰ 2 ਰੱਖ ਕੇ ਦੇਖਿਆ ਆਈਡੈਂਟੀ ਨਹੀਂ ਬਣੀ 3 ਰੱਖ ਕੇ ਦੇਖਿਆ ਨਹੀਂ ਬਣੀ ਇੱਥੇ ਤੁਸੀਂ ਘਬਰਾ ਕੇ ਜੇ ਪਤਾ ਕੀ ਕੀਤਾ ਇੱਥੇ ਤੁਸੀਂ 4 ਨੂੰ ਛੱਡ ਕੇ 5 ਰੱਖ ਕੇ ਬਹਿ ਗਏ 6 ਰੱਖ ਲਿਆ 7 ਰੱਖ ਲਿਆ ਫਿਰ 8 ਰੱਖ ਲਿਆ ਤੁਹਾਨੂੰ ਲੱਭ ਹੀ ਨਹੀਂ ਰਿਹਾ। ਹੁਣ ਕੀ ਯਾਰ ਤੁਸੀਂ 9 ਰੱਖ ਲਿਆ ਤਾਂ ਮੈਂ ਤੁਹਾਨੂੰ ਕਹੂੰਗਾ ਰੁਕੋ ਭਾਈ ਆਪਣੀ ਜਿਹੜਾ ਆਹ ਰਿਜ਼ਲਟ ਆ ਜਿਹੜਾ ਮੈਂ ਹੁਣ ਕਰਵਾਉਣ ਲੱਗਾ ਇਹ ਕੀ ਕਹਿੰਦਾ ਕਿ ਪਾਵਰ ਆ ਨਾ ਜਿਹੜੀ ਇਹ 1 ਤੋਂ ਲੈ ਕੇ 8 ਤੱਕ ਹੀ ਰੱਖ ਕੇ ਦੇਖਣੀ ਆ 9 ਚੈੱਕ ਕਰਨ ਦੀ ਲੋੜ ਨਹੀਂ ਭਾਈ ਤੁਹਾਨੂੰ ਜੇ ਇੱਥੇ ਹੀ ਐਲੀਮੈਂਟ ਦਾ ਆਰਡਰ ਲੱਭਣਾ ਚਾਹੀਦਾ ਸੀ ਤੁਹਾਨੂੰ ਇਹਦਾ ਮਤਲਬ ਤੁਸੀਂ ਕੁਛ ਛੱਡ ਗਏ। ਜਦੋਂ ਫਿਰ ਤੁਸੀਂ ਇਹ 'ਤੇ ਕਾਂਟਾ ਮਾਰ ਕੇ ਵਾਪਸ ਆਏ ਤੁਸੀਂ ਕਿਹਾ ਵੀ A4 ਰਹਿ ਗਿਆ ਉਹ ਰੱਖਿਆ ਤੁਸੀਂ ਆਈਡੈਂਟੀ ਬਣ ਗਿਆ ਇਹਦਾ ਮਤਲਬ ਇਹ ਆਰਡਰ ਹੋਊਗਾ ਸਮਝੇ ਇਹ ਤੁਹਾਨੂੰ ਘੇਰਾ ਦਿੰਦਾ ਵੀ ਪਾਵਰਾਂ ਕਿੰਨੀਆਂ ਕੁ ਰੱਖ ਕੇ ਦੇਖਣੀਆਂ ਐਂ ਤਾਂ ਤੁਸੀਂ ਇੱਥੇ ਇਹਦੀ ਪਾਵਰ 1 ਕਰੋੜ 'ਤੇ ਪਹੁੰਚੋਗੇ ਕੀ ਪਤਾ ਕਰੋੜ 'ਤੇ ਮਿਲ ਜੇ
करोड़ करोड़ तो नहीं जाना, आपां इनू क्रॉस नहीं करना, वन तो शुरू होना पावरां पुट करदे ने, इह तों इनू क्रॉस नहीं करना, ठीक है। सो आ जाओ वापस करिए शुरू प्रूफ। थ्योरम हैगी है 2 पेज नंबर 43 ते आ पिया। थ्योरम 2 जी इज़ अ फाइनाइट ग्रुप आर एन वाली जी एग्जाम्पल, थ्योरम बहुत इंपॉर्टेंट है भाई ये प्रूफ। जी इज अ फाइनाइट ग्रुप दैट इज ऑर्डर ऑफ जी, मान लिया आपा एन से कोई एलिमेंट ले लिया, लेट ए बिलोंग्स टू जी। क्लीयरली एक चीज़ राजे मैं अगे भी थोड़ा कह चुकिया, जो नोट्स आ ना तुम सॉल्ड पार्ट के नोट्स नहीं बनाने, इतों देख के नहीं बनाने, बच्चे मेरे तो हजे भी मंगते हैं बेटा कोई लोड़ नहीं, सॉल्ड पार्ट के अलजबरे के नोट्स रहन दो, एक्सरसाइज जो मैं कदे क्वेश्चन कराऊंगा जां तुसीं करदे आ उहदे वास्ते कापी ला लो, इहदे प्रोबेबिलिटी की एक्सरसाइज के क्वेश्चन कराने आ उहदे च नोट्स की लोड़ पऊगी, इहदे च नहीं। क्लीयरली ए स्केयर ए क्यूब अप टू सो ऑन, ये सारे दे सारे एलीमेंट जी च जाणगे, इहदे च कोई शक ही नहीं है, ठीक है। हुण तुसीं एक कुछ एलीमेंट्स मनने हैं किन्ने कंसिडर, अच्छा मैं दसो ये एलीमेंट किन्ने हैं कंसिडर, ये तो इनफाइनाइट आ। हुण मैं तुहानू कहना कंसिडर ए वन ए टू अप टू सो ऑन ए दी एन, ये एलीमेंट किन्ने हैं, किन्ने हैं एन एलीमेंट्स आ, तो ग्रुप च किन्ने हैं उहदे च भी एन। पर एक गल देखो जे मैं इत्थे आइडेंटिटी पावां क्योंकि ये तो ग्रुप च हुंदी है, हुण किन्ने एलीमेंट हो गए एन प्लस वन हो गए ना जी, ये सारे एलीमेंट किहदे आ जी दे आ, पर जी च तो एन एलीमेंट आ, फिर ये एक वध किवें गया, इहदा मतलब हो सकता ए स्केयर दे बराबर होवे, हो सकता कोई ना कोई इत्थे ए दी 8 पिया होवे ओह आइडेंटिटी दे बराबर होवे, हो सकता ए स्केयर ए 8 दे बराबर होवे, हो सकता ए एन ए 8 दे बराबर होवे, कुछ ना कुछ बराबर जरूर होगा, कम से कम एक एलीमेंट, वह एलीमेंट जदों ए दे बराबर आ गया, मान लो जिवें आइडेंटिटी ए दे बराबर आ गई, तो मैं ए नूं कट दूंगा क्योंकि सैट च आपां उहनूं बार बार रिपीट नहीं करते, आपां सैट च कदे आए नहीं लिखते 2 2 3, आपां लिखते हाँ 2 3, रिपीटड एलीमेंट नहीं लिखते, सो रिपीटड नहीं लिखूंगा, फिर मैं ए नूं कट दूंगा, जां जिहड़ा भी इक्वल होऊ उहनां दोहां चों कोई एक चुन लूंगा। इत्थे की आ गया, इहदा मतलब की है एटलीस्ट 2 ऑफ दीज एलीमेंट्स आर इक्वल, कम से कम 2 एलीमेंट इन्हां चों इक्वल हैगे आ। अच्छा हुण हो सकदा इन्हां चों कोई एक आइडेंटिटी दे बराबर होवे, पॉसिबिलिटी है ना, इफ एनी ऑफ ए ए स्केयर ए एन इक्वल टू आइडेंटिटी कोई एक तो होवे, ठीक है, दैन की होगा मान लें वो हैगा कोई ए आर, वो की हो गया आइडेंटिटी दे बराबर हो गया, इन्हां चो कोई एक आइडेंटिटी दे बराबर, मैं मान लिया वो हैगा ए आर। अच्छा मैंने दसो आर की हो सकती है, आर हो सकती है 1 और आर हो सकती 2 और आर की हो सकती है एन, चांस है। इस चीज़ में आप किवें लिखते होंने आर की हो सकती है 1 तो एन विच कोई भी नंबर, देखो प्रूफ हो गया ए आर इज इक्वल टू आइडेंटिटी होगी, तो आर आ जी 1 तो एन दे विच कोई नंबर होगा। हुण केस 2 डिस्कस करो, इफ भी इन्हों चो कोई भी आइडेंटिटी के बराबर नहीं, इफ ईच ऑफ ए ए स्केयर ए एन आर डिस्टिंक्ट फ्रॉम ई, ये तो अलग आ, हरेक एलीमेंट आइडेंटिटी तो अलग आ, कुछ डिफरेंट ही है, दैन की होगा क्योंकि एलीमेंट तो काके आप घटाने ना, एलीमेंट तो आप घटाने ही हाँ। किधर गया यार पेज जा, आ देखो
ਇਹਦਾ ਮਤਲਬ ਆਈਡੈਂਟੀ ਨਾ ਇਹਦੇ ਬਰਾਬਰ ਆ, ਨਾ ਇਹਦੇ ਬਰਾਬਰ ਆ, ਨਾ ਇਹਦੇ ਬਰਾਬਰ ਆ, ਫਿਰ ਐਲੀਮੈਂਟ ਘਟਣਗੇ ਕਿਵੇਂ? ਘਟਣਗੇ ਇਸ ਤਰੀਕੇ ਨਾਲ ਕਿ ਏ ਸਕੇਅਰ ਹੋ ਸਕਦਾ ਏ ਐਨ ਦੇ ਬਰਾਬਰ ਹੋਵੇ, ਹੋ ਸਕਦਾ ਏ ਸਕੇਅਰ ਏ ਦੇ ਬਰਾਬਰ ਹੋਵੇ, ਹੋ ਸਕਦਾ ਏ ਸਕੇਅਰ ਏ ਕਿਊਬ ਦੇ ਬਰਾਬਰ ਹੋਵੇ, ਹੋ ਸਕਦਾ ਏ ਕਿਊਬ ਏ ਫਾਈਵ ਦੇ ਬਰਾਬਰ ਹੋਵੇ। ਇਹ ਵੀ ਤਾਂ ਆਪਸ 'ਚ ਬਰਾਬਰ ਹੋ ਸਕਦੇ ਆ, ਇਕੱਲੀ ਆਈਡੈਂਟੀ ਥੋੜ੍ਹੀ ਸੀ, ਹਜੇ ਤਾਂ ਆਪਾਂ ਆਈਡੈਂਟੀ ਲਿਸਟ 'ਚੋਂ ਬਾਹਰ ਕੱਢੀ ਆ। ਇਹ ਐਲੀਮੈਂਟ ਤਾਂ ਇੱਕ ਦੂਜੇ ਦੇ ਬਰਾਬਰ ਹੋ ਸਕਦੇ ਆ। ਸੋ ਮੈਂ ਇੱਥੇ ਲਿਖਣ ਲੱਗਾ ਦੈਨ ਕੋਈ ਇਹਨਾਂ 'ਚੋਂ ਏ ਦੀਆਂ ਪਾਵਰਾਂ ਵਾਲੇ ਐਲੀਮੈਂਟ 'ਚੋਂ ਇਹਨਾਂ ਇੱਕ ਦੂਜੇ ਦੇ ਬਰਾਬਰ ਹੋਊਗਾ। ਆਈ ਤਾਂ ਜੇ ਬਰਾਬਰ ਨਹੀਂ ਹੋਣੇ ਪਰ ਉਹ ਐਲੀਮੈਂਟ ਬਰਾਬਰ ਹੋਣਗੇ, ਜਿਵੇਂ ਏ ਕਿਊਬ ਅਤੇ ਏ ਫਾਈਵ ਬਰਾਬਰ ਹੋਣ, ਥ੍ਰੀ ਅਤੇ ਫਾਈਵ ਇੱਕ ਦੂਜੇ ਦੇ ਬਰਾਬਰ ਨਹੀਂ ਹੈਗੇ। ਏ ਆਈ ਏ ਜੇ ਦੇ ਬਰਾਬਰ ਹੈ, ਆਈ ਅਤੇ ਜੇ ਇੱਕ ਦੂਜੇ ਦੇ ਬਰਾਬਰ ਨਹੀਂ ਹੈਗੇ। ਅੱਛਾ, ਅਤੇ ਆਈ ਅਤੇ ਜੇ ਬਿਲੋਂਗ ਕਿਹਨੂੰ ਕਰਦੇ ਆ? ਜਿਹੜਾ ਸੈੱਟ ਸੀ ਉਹ ਕਿਹੜਾ ਸੀ? ਈ ਏ ਦੀ ਵਨ, ਏ ਦੀ ਟੂ, ਏ ਦੀ ਐੱਨ, ਇਹ ਸੈੱਟ ਆ ਨਾ। ਆਈਡੈਂਟੀ ਤਾਂ ਹੁਣ ਕੱਢਤੀ ਸੈਕਿੰਡ ਕੇਸ 'ਚੋਂ, ਆਹ ਰਹਿ ਗਏ ਹੈ ਨਾ। ਏ ਆਈ ਕਿਹਦੇ 'ਚੋਂ ਚੱਕਿਆ? ਇਸੇ ਸੈੱਟ 'ਚੋਂ। ਏ ਜੇ ਕਿਹਦੇ 'ਚੋਂ ਚੱਕਿਆ? ਇਸੇ ਸੈੱਟ 'ਚੋਂ। ਇਹਦਾ ਮਤਲਬ ਆਈ ਅਤੇ ਜੇ ਆ ਜਿਹੜੇ ਉਹ ਵਨ ਅਤੇ ਐੱਨ 'ਚੋਂ ਕੋਈ ਵੀ ਹੋ ਸਕਦੇ ਆ, ਠੀਕ ਹੈ ਜੀ। ਅੱਛਾ, ਹੁਣ ਇੱਕ ਚੀਜ਼ ਆ, ਵਿਦਾਊਟ ਐਨੀ ਲੋਸ ਆਫ ਜਨਰਲਟੀ, ਵਿਦਾਊਟ ਲੋਸ ਆਫ ਜਨਰਲਟੀ ਆਪਾਂ ਮੰਨ ਲਿਆ ਆਈ ਜੇ ਤੋਂ ਵੱਡਾ, ਕੋਈ ਵੀ ਮੰਨ ਸਕਦੇ ਹਾਂ, ਦੋਵੇਂ ਪਾਸੇ ਏ ਆਈ ਇਨਵਰਸ ਨਾਲ ਪ੍ਰੋਡਕਟ ਕਰਤਾ, ਇਹ ਬਣ ਗਿਆ ਏ ਦੀ ਜ਼ੀਰੋ, ਇਹ ਬਣ ਗਿਆ ਏ ਜੇ ਮਾਈਨਸ ਆਈ, ਹੈ ਨਾ। ਇਹ ਬਣ ਗਿਆ, ਨਹੀਂ ਜੇ ਮਾਈਨਸ ਆਈ ਨਹੀਂ ਕਰਨਾ ਚਾਹੀਦਾ ਸੀ, ਇੱਥੇ ਦੇਖੋ ਪੋਜ਼ਿਟਿਵ ਕੀ ਹੈ, ਜੇ ਨੂੰ ਉੱਧਰ ਲੈ ਜਾਓ, ਆਈ ਮਾਈਨਸ ਜੇ ਕੀ ਹੋ ਗਿਆ? ਪੋਜ਼ਿਟਿਵ ਹੋ ਗਿਆ। ਸੋ ਆਈ ਮਾਈਨਸ ਜੇ ਬਣਾਓ, ਏ ਆਈ ਏ ਜੇ ਬਣਿਆ ਹੋਇਆ, ਆਈ ਮਾਈਨਸ ਜੇ ਕਿਵੇਂ ਬਣੂਗਾ? ਜੇ ਇਨਵਰਸ ਨਾਲ ਪ੍ਰੋਡਕਟ ਕਰ ਦਿਉ, ਏ ਆਈ ਏ ਜੇ ਇਨਵਰਸ, ਏ ਜੇ ਇਨਵਰਸ, ਇਹ ਵੀ ਸੋਚ ਕੇ ਚੱਲਣਾ ਪੈਂਦਾ। ਇਹ ਕੀ ਬਣੂਗਾ? ਏ ਆਈ ਆਈ ਮਾਈਨਸ ਜੇ, ਇੱਥੇ ਕੀ ਬਣ ਜੂਗੀ? ਏ ਦੀ ਜ਼ੀਰੋ, ਉਹ ਕੀ ਹੁੰਦੀ? ਆਈਡੈਂਟੀ। ਏ ਆਈ ਮਾਈਨਸ ਜੇ, ਇਹ ਕੀ ਹੋ ਗਿਆ? ਆਈਡੈਂਟੀ, ਠੀਕ ਹੈ ਜੀ। ਹੁਣ ਇੱਕ ਚੀਜ਼ ਦੇਖੋ, ਜਦੋਂ ਦੋ ਨੰਬਰ ਵਨ ਤੋਂ ਐੱਨ ਦੇ ਵਿੱਚ ਆ, ਅਤੇ ਇਹਨਾਂ ਦਾ ਡਿਫਰੈਂਸ ਆ ਜਿਹੜਾ ਆਈ ਮਾਈਨਸ ਜੇ, ਉਹ ਵੀ ਤਾਂ ਵਨ ਤੋਂ ਐੱਨ ਦੇ ਵਿੱਚ ਹੀ ਹੋਊ, ਉਹ ਕਿਹੜਾ ਬਾਹਰ ਨਿਕਲ ਜੂ? ਡਿਫਰੈਂਸ ਆ ਕਾਕੇ, ਡਿਫਰੈਂਸ ਐਡੀਸ਼ਨ ਹੁੰਦੀ ਤਾਂ ਨਿਕਲ ਜਾਂਦੀ, ਘਟਾਉਣਾ ਇੱਕ ਦੂਜੇ ਨੂੰ। ਥ੍ਰੀ ਵਨ ਤੋਂ ਟੈਨ ਦੇ ਵਿੱਚ ਆ, ਸੈਵਨ ਵਨ ਤੋਂ ਟੈਨ ਦੇ ਵਿੱਚ ਆ, ਅਤੇ ਸੈਵਨ ਮਾਈਨਸ ਥ੍ਰੀ ਕੀ ਵਨ ਤੋਂ ਟੈਨ ਦੇ ਵਿੱਚ ਨਾ ਹੋਊਗਾ? ਵੱਡੇ ਨੂੰ ਮੂਹਰੇ ਰੱਖਣਾ ਆਪਾਂ, ਇੱਥੇ ਦੇਖੋ ਨਾ, ਆਈ ਨੂੰ ਹੀ ਮੂਹਰੇ ਰੱਖ ਰਹੇ ਹਾਂ, ਵੱਡੇ ਨੂੰ ਹੀ, ਆਈ ਵੱਡਾ ਸੋਚ ਕੇ ਹੀ ਵੱਡੇ ਨੂੰ ਮੂਹਰੇ ਰੱਖਿਆ, ਸੋਚ ਕੇ ਇੱਥੇ ਮੈਂ ਵੱਡੇ ਨੂੰ ਮੂਹਰੇ ਰੱਖੀ ਬੈਠਾ। ਸੋ ਸੱਤ ਨੂੰ ਮੂਹਰੇ ਰੱਖਿਆ ਤਾਂ ਉਹ ਤਾਂ ਹੋਊਗਾ ਹੀ ਹੋਊਗਾ। ਸੋ ਇਹਦਾ ਮਤਲਬ ਕੀ ਆ ਕਿ ਇਹਨੂੰ ਆਪਾਂ ਹੁਣ ਆਰ ਮੰਨ ਲੈਂਦੇ ਹਾਂ, ਆਈ ਮਾਈਨਸ ਜੇ ਨੂੰ ਕੀ ਆਊਗਾ? ਏ ਆਰ ਇਜ ਇਕਲ ਟੂ ਆਈਡੈਂਟੀ ਵਨ ਆਰ ਐਨ, ਫਿਰ ਆਪਾਂ ਨੂੰ ਨੰਬਰ ਮਿਲ ਗਿਆ ਜਿਹੜਾ ਕੀ ਸ਼ੋ ਕਰ ਰਿਹਾ ਕਿ ਏ ਦੇ ਉੱਪਰ ਕੋਈ ਵੀ ਪਾਵਰ ਆ ਜਿਹੜੀ ਉਹ ਆਈਡੈਂਟੀ ਉਹੀ ਬਣਾਊਗੀ ਜਿਹੜੀ ਵਨ ਤੋਂ ਐਨ ਦੇ ਵਿੱਚ ਹੋਵੇ। ਅੱਛਾ, ਹੁਣ ਇੱਕ ਚੀਜ਼ ਮੈਨੂੰ ਦੱਸੋ, ਆਰਡਰ ਕੀ ਆ? ਆਰਡਰ ਆਫ ਏ ਦੀ ਡੈਫੀਨੇਸ਼ਨ ਆ ਕਿ ਇਹ ਏ ਦੀ ਪਾਵਰ ਉੱਤੇ ਏ ਦੇ ਸਿਰ 'ਤੇ ਟਿਕਾਇਆ ਜਾਂਦਾ ਅਤੇ ਉਹਨੂੰ ਇਹ ਆਈਡੈਂਟੀ ਬਣਾ ਦਿੰਦਾ, ਆਰਡਰ। ਦੂਸਰਾ ਐਡੀਸ਼ਨਲ ਆ ਕੁਛ ਇਨਫੋਰਮੇਸ਼ਨ ਕਿ ਲੀਸਟ ਹੁੰਦਾ ਅਤੇ ਪੋਜ਼ਿਟਿਵ ਹੁੰਦਾ, ਇਹ ਤਾਂ ਐਡੀਸ਼ਨਲ ਆ। ਸਭ ਤੋਂ ਪਹਿਲੀ ਪ੍ਰੋਪਰਟੀ ਆ ਵਾ, ਦੂਸਰੀ ਪੋਜ਼ਿਟਿਵ ਵਾਲੀ, ਤੀਸਰੀ ਲੀਸਟ ਵਾਲੀ। ਮੈਂ ਗੱਲ ਕਰ ਰਿਹਾ ਪਹਿਲੀ ਪ੍ਰੋਪਰਟੀ ਦੀ ਕਿ ਕੇ ਆ ਜਿਹੜਾ ਉਹ ਕੀ ਹੋਵੇ, ਏ ਦੇ ਉੱਪਰ ਦੇ ਸਿਰ ਦੇ ਉੱਪਰ ਟਿਕ ਕੇ ਇਹਨੂੰ ਆਈਡੈਂਟੀ ਬਣਾਵੇ। ਅਤੇ ਆਪਾਂ ਕਹਿ ਕੇ ਆਏ ਹਾਂ ਕਿ ਕੋਈ ਵੀ ਨੰਬਰ ਜਿਹੜਾ ਏ ਦੇ ਉੱਪਰ ਲੱਗ ਕੇ ਉਹਨੂੰ ਆਈਡੈਂਟੀ ਬਣਾਉਂਦਾ ਉਹ ਕੀ ਹੋਊਗਾ? ਆਰਡਰ ਆਫ ਏ ਕੀ ਆ? ਪਹਿਲਾਂ ਤਾਂ ਮੈਂ ਮੰਨ ਲਿਆ ਵੀ ਕੇ ਆ, ਅਤੇ ਇਹਦੇ ਕੇ ਆਰਡਰ ਹੋਣ ਨਾਲ ਆਹ ਚੀਜ਼ ਵੀ ਹੋ ਜਾਣੀ ਆ, ਆਹ ਵੀ ਹੋ ਜਾਣੀ ਹੈ, ਅਤੇ ਆਹ ਵੀ ਹੋ ਜਾਣੀ ਹੈ। ਮਤਲਬ ਕੇ ਕੀ ਆ? ਲੀਸਟ ਪੋਜ਼ਿਟਿਵ ਆ ਜਿਹੜਾ ਏ ਦੇ ਉੱਪਰ ਏ ਦੇ ਸਿਰ 'ਤੇ ਟਿਕ ਕੇ ਉਹਨੂੰ ਆਈਡੈਂਟੀ ਬਣਾਉਂਦਾ। ਸਿਰ 'ਤੇ ਤਾਂ ਟਿਕੂਗਾ, ਆਈਡੈਂਟੀ ਤਾਂ ਬਣਾਊਗਾ, ਮੈਂ ਇਹਦੀ ਗੱਲ ਨਹੀਂ ਕਰ ਰਿਹਾ, ਇਹਨਾਂ ਨੂੰ ਭੁੱਲ ਜਾਓ, ਇਕੱਲੀ ਇਹਦੀ ਗੱਲ ਕਰੋ। ਉੱਪਰਲੀ ਥਿਊਰਮ 'ਚ ਮੈਂ ਕੀ ਸ਼ੋਅ ਕਰਕੇ ਆਇਆ? ਮੈਂ ਸ਼ੋਅ ਕਰਕੇ ਆਇਆ ਵੀ ਕੋਈ ਵੀ ਨੰਬਰ ਏ ਦੇ ਸਿਰ 'ਤੇ ਟਿਕ ਕੇ ਉਹਨੂੰ ਆਈਡੈਂਟੀ ਬਣਾ ਹੀ ਨਹੀਂ ਸਕਦਾ, ਜੇ ਬਣਾਊਗਾ ਤਾਂ ਉਹ ਕੀ ਹੋਊਗਾ? ਵਨ ਤੋਂ ਐੱਨ ਦੇ ਵਿੱਚ ਹੋਊਗਾ, ਠੀਕ ਆ। ਇਹਦਾ ਮਤਲਬ ਕੇ ਆ ਜਿਹੜਾ ਉਹਨੂੰ ਵੀ ਵਨ ਤੋਂ ਐੱਨ ਦੇ ਵਿੱਚ ਆਉਣਾ ਪੈਣਾ, ਕੇ ਨਾਲ ਕੋਈ ਰਿਸ਼ਤੇਦਾਰੀ ਥੋੜ੍ਹੀ ਆਪਣੀ, ਕੇ ਨੇ ਵੀ ਆਹ ਪਾਪ ਤਾਂ ਕੇ ਨੇ ਵੀ ਕੀਤਾ ਨਾ, ਹੁਣ ਜੇਲ੍ਹ ਤਾਂ ਇਹਨੂੰ ਵੀ ਹੋਊਗੀ, ਆਹ ਹੋਊਗੀ, ਵਨ ਤੋਂ ਐੱਨ ਦੇ ਵਿੱਚ ਇਹਨੂੰ ਟਿਕਣਾ ਪੈ ਗਿਆ। ਆਹ ਕ੍ਰਾਈਮ ਲਈ ਆਹ ਸਜ਼ਾ ਹੋਣੀ ਆ, ਭਾਵੇਂ ਉਹ ਪੋਜ਼ਿਟਿਵ ਲਿਸਟ ਹੋਵੇ, ਭਾਵੇਂ ਉਹ ਜ਼ੀਰੋ ਲਿਸਟ ਹੋਵੇ, ਜੋ ਮਰਜ਼ੀ ਹੋਵੇ, ਲਟਰਮ ਬਟਰਮ, ਬਸ ਗੱਲ ਇਹ ਆ ਵੀ ਜਦੋਂ ਉਹ ਏ ਦੇ ਉੱਪਰ ਟਿਕ ਗਿਆ
तो उन्होंने आइडेंटिटी बनाता उन्होंने उदों ही जेल हो जानी आ जेल कि होनी आ। अच्छा हूँ एक चीज़ इन थोड़ा ऑर्डर ऑफ आ की है ऑर्डर ऑफ जी है ना यदि मतलब के आ जोड़ा वो ऑर्डर ऑफ जी तो छोटा होगा। अच्छा इनू भुल जो ये मैं उन्ना ये रुचि नहीं है मैनू ये रुचि आ बी के आ जोड़ा एन तो छोटा आ रहा के आ जोड़ा ऑर्डर ऑफ जी तो छोटा आ रहा के आ ऑर्डर ऑफ ए के वैल्यू भरो इतों यदा मतलब इतों देखो कि आपको भयानक चीज़ मिल गई कि एलीमेंट का ऑर्डर हमेशा ग्रुप के ऑर्डर तो छोटा होंगे समझ लगी एलीमेंट का ऑर्डर हमेशा ग्रुप के ऑर्डर तो छोटा होंदा याद रखियो। हुण जदों ऑर्डर लभोगे ना तुसीं ते कदे भी ग्रुप के ऑर्डर नूं क्रॉस नहीं करना क्यों एट आ हरेक एलीमेंट का कोई एलीमेंट ले लो यदा एलीमेंट का ऑर्डर आ जिहड़ा ना ग्रुप के ऑर्डर तो छोटा होगा। ग्रुप का ऑर्डर की आ अठ अठ तो छोटा ही आ सारिआं दा ऑर्डर जां बराबर होजू वध तों वध याद रखियो इह चीज़ नूं बहुत मेन प्रॉपर्टी सीगी इह। एक थीरम होर कर लो ये ना थ्यूरम जड़ियाँ वो है ही ऐसा भी ये सारिया एक दूजे च कम आदियाँ 1.3.2 थोड़ी जी वड्डी थ्यूरम आ। सब तो पहला ये कहता जी भी ए ग्रुप जी का ऑर्डर एम आ ये लिख लीए जी ग्रुप आदा ऑर्डर एम आ। राजे मैं शॉर्ट च लिखना मेरे को इन्ना टाइम नहीं सारा नहीं सिलेबस रह जूगा सो मैं जल्दी जल्दी ही शॉर्ट च लिखूँगा। प्रूव दैट कहिंदा प्रूव करो कि आइडेंटिटी ए दी पावर एक ए दी पावर दो ए दी पावर एम माइनस वन हुण एम माइनस वन कित्थों आया ऑर्डर किन्ना एम सो उस तो एक घट पावर जीरो तो शुरू हो के ऑर्डर तो एक घट पावर तक जिहड़े एलीमेंट बनते हैं कहिंदा सारे डिफरेंट होंदे इहनां दा एक दूजे नाल कोई लैणा देणा नहीं होंदा कदे एक दूजे दे बराबर ही नहीं हो सकदे समझे सारे ये डिफरेंट होंगे। तुम कहो सर उत्ते तो आप आई ए बराबर जे रखते आए हैं राजे याद रखो उत्थे एलीमेंट किहड़े सी अप टू सोन इनफिनिटी तक जाते सी मैं गल कर रहा ए ग्रुप के ऑर्डर तो एक घट तक जे ग्रुप का ऑर्डर हैगा अठ ठीक है तो अपने को अच्छा सॉरी सॉरी ग्रुप का ऑर्डर नहीं गा के थोड़ी जी मिसटेक होगी जी बी ए ग्रुप एंड ए बी ऑफ ऑर्डर एम एलीमेंट का ऑर्डर चलो बाकी कल करते हैं राजे मैनू नीचे तो कॉल आ रही है मैनू ऑफिस जाना पैना।